हलका पायल दे पिंड सिहौड़ा साहब खड़े हुए हैं। जिहड़ा यूथ है और समुचे लोग ने वो इस बार बदला चाहते ने, मेन रास्ते ही नहीं ठीक, मरीज नूं लैके जाना, मरीज हस्पताल पहुंचदा ही मर जांदा है। हलका पायल दी आपां गल करिए तां इक नौकरी मिली है, बेअंत परिवार दे डीएसपी अपॉइंट होया डायरैक्ट बिना किसी उहदे तों, तां इहो जिहियां तरस दे आधार ते नौकरियां उन्होंने मंत्रियों के बेटियां नूं दित्तियां ने। नशे दा समां ते वध गए पहलां नालों, हल इहनां कोले मुद्दा की सी, एनवायरमेंट एजुकेशन एंड हैल्थ, इहदे वास्ते इहनां ने कीता कुछ, इहनां नूं पुछो जरा। 1500 दी गल करवाई है, एनओसी लैण दी सिर्फ कार दी, देख लो जी इन्नी करप्शन ज्यादा बाद। पिछले विधायक साहब ने इसे साथ च खड़े होके कहा सी 2500 रुपया थोनू असी नहीं मिलू नौकरी, असी वह करांगे। आ सारे नौजवान खड़े ने, इन्हां सारिआं चों पुछ लो किसे इक नूं वी जॉब मिली होवे। एबीपी सांझा देख रहे हो तुसीं ते मैं हाँ रोहित पक्का, स्वागत है तुहाडा तुहाडे अपने प्रोग्राम कौन बनेगा सीएम दे विच। तां अज हलका पायल दे पिंड सिहौड़ा साहब खड़े होए आ। पायल दा जदों जिक्र कीता जांदा है तां उस दे विच पिंड आउंदा कोटली, साबका पंजाब दे सीएम बेअंत सिंह दा ओह जद्दी पिंड सी, और इसे हलके तों ही जिहड़े बेअंत सिंह जांदे ने पंजाब दे मुख्यमंत्री बणदे ने, तां हुण उहनां दा परिवार खन्ना तों जिथे एमएलए गुरकीरत सिंह कोटली ने, उत्थे लुधियाणा दे एमपी रवनीत सिंह बिट्टू ने। पर इस हलके दा जिक्र कीता जावे तां लखवीर सिंह जिहड़े कांग्रेस दे एमएलए रहे ने, किन्ना क विकास इस हलके दा कर पाए ने और किन्ना क विकास हाले तक बाकी है, क्योंकि सरकार भी कांग्रेस दी सी और एमएलए भी कांग्रेस दा सी, और लोकां ने किहड़े मुद्दिआं नूं लै के वोटां पाईआं ने, तां जिक्र करांगे चर्चा करांगे सिहौड़ा साहिब पिंड दे लोकां दे नाल। तां इस वार वोटां पा के आए हो जी, किहड़े किहड़े एजेंडे लग रहे सी दिमाग च जिन्हां नूं देख के इस वार वोटां पाईआं ने? पहला तां नगर सिहौड़ा विच आप जी सांझा जिहड़ा टीवी है उहदा पहुंचण ते असीं समुची पार्टियां वल्लों नगर वल्लों जी आया आखदे हां। ते उस तों बाद जिवें तुसीं गल कीती है वोटां दी, वी वोटां जिहड़ा यूथ है और समुचे लोग ने वह इस बार बदला चाहते ने, क्योंकि 75 साल हो गए दोनों तिन्नों पार्टियां लोगों नू एक तजारत बना के सियासत कर रही सी, उस तो लोग अके पे थी, विकास नाम की कोई चीज़ नहीं गी, जिन्हें भी घर भरे ने इन्होंने अपने दे अपने दे भरे ने, सो लोगों के मन च यह थी भी कोई बदलाव आए तो लोगों का जो महंगाई है लक तोड़ी जाती है वह लोगों का कोई भला हो, चंगे सोच वाले बंदे आन, चंगी विद्या लोगों मिले, चंगी डॉक्टरी सहूलत मिलन, जो भी जीवन पद्धर दियाँ रोज दियां लोड़ां ने, जिहड़ी पार्टी हर बंदे दे मन दी भावना हुंदी आ वी चंगा काम करूगी, इस करके बदलाव दे हक नूं वोट पई आ। बदलाव दा जिक्र वार वार कीता जांदा जी, 2017 दे विच वी बदलाव दा जिक्र कीता गया, पर फिर उही रवायती पार्टी आ गई, तां इस वार लगदा है कि कोई हट के इस चीज़ तों कम हो पाएगा? नहीं, जो जिहड़े सियासी लीडर ने कहना लोकां नूं बहुत भरमाउंदे ने असीं आ कर दांगे असीं उह कर दांगे, जदों उह वोटां दे दहां दिनां दे विच साडे उह गोडी हत्थ लाउंदे ने हत्थ बन्नदे ने, ते इस करके उस जदों वोटां आजदियां फिर सानूं हत्थ बन्नणे पै जांदे ने। साडे पिंड दियां जो बुनियादी लोड़ां ती, जो इत्थे नगर दे विच्ची लोक आले दुआले लंघ के जांदे ने, जदों साडा मेन रस्ते ही नहीं ठीक, मरीज नूं लैके जाना, मरीज हस्पताल पहुंचदा ही मर जांदा, उहदा फिर फायदा की, कित्थों विकास होऊगा? इस हलके दा मैं जिक्र कर लां, किहड़ियां चीजां लगदियां हाले तक इन्ने सालां बाद वी इस हलके च नहीं आ सकियां, हालांकि इस हलके तों मुख्यमंत्री तक पंजाब दे बने ने। इह हलका जो मुख्यमंत्री बने ने एक उन्हां दा चहेता हलका बन के ही रह गया, विकास नाम पहलां पहलां होया, पिंड दियां गलियां नालियां बनियां ने, पर हर बार उही मुद्दे फिर गलियां नालियां तों शुरू हो जांदे ने। जिहड़ी विकास दी चीज़ है उह कोई नहीं, साडे इत्थे सरकारी कॉलेज आ, कोई भी इत्थे नेड़े कुड़ियां दा कॉलेज नहीं गा, पैल हस्पताल आ वड्डा, उत्थे कोई भी वड्डे साधन नहीं गए जो सानू जिहड़े लोकां नू चाहीदे हुंदे ने, भी मैडिकल लई कोई भी बंदा गरीब तों गरीब भी उत्थे हस्पताल दे विच आपदा जाके इलाज करावे, इस करके इहदा विकास इत्थे कोई नहीं होया। हाले तक विकास है जिहड़ा इह कोई नहीं होया, तुसीं किस तरह देख रहे हो जी इस हलके दे कम्मां नू? अजे विकास तां कोई गलबात नहीं होई जी, विकास हाली तां 50 सालां च ਅਜੇ ਲੋ ਸਾਡਾ ਰਾਹ ਸਾਰਾ ਖਰਾਬ ਆ ਜੀ, 5 ਸਾਲ ਤੋਂ ਐਵੇਂ ਪਿਆ ਟੁੱਟਿਆ ਫੁੱਟਿਆ, ਲੋਕ ਮਿੱਟੀ 'ਚ ਲੰਘਦੇ ਮੀਂਹ ਪੈ ਜਾਂਦਾ ਫਿਰ ਬੜਾ ਔਖਾ ਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਮਾਨਦਾਰ ਸਰਕਾਰ ਆਵੇ ਮੂਹਰੇ, ਬੇਰੁਜ਼ਗਾਰੀ ਖਤਮ ਕਰੇ, ਪਰ ਕੀ ਨਸ਼ੇ ਦਾ ਕੰਮ ਬਹੁਤ ਜ਼ਿਆਦਾ, ਨਸ਼ੇ ਬੰਦ ਹੋਣ। ਹਾਂਜੀ, ਤਾਂ ਇਹਨਾਂ ਚੀਜ਼ਾਂ ਨੂੰ ਚਰਚਾ ਕੇ ਦੂਜੇ ਪਾਸੇ ਬਾਪੂ ਜੀ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਵਾਰ ਦੀਆਂ ਵੋਟਾਂ ਨੂੰ? ਲੱਗਦਾ ਕਿ ਕੋਈ ਹਟਕੇ ਮਾਹੌਲ ਸੀਗਾ, ਹਾਲਾਂਕਿ ਬਹੁਤ ਵਾਰ ਇਸ ਤੋਂ ਪਹਿਲਾਂ ਵੋਟਾਂ ਪਾ ਚੁੱਕੇ ਹੋਵਾਂਗੇ। ਉੱਧਰ ਹੀ ਕਰ ਲਓ ਜੀ। ਕੀ ਨਾਮ ਦੱਸ? ਦਰਸ਼ਨ ਸਿੰਘ ਹੈ ਜੀ। ਦਰਸ਼ਨ ਸਿੰਘ ਜੀ, ਪਿੰਡ 'ਚ ਕੀ ਲੱਗਦਾ ਜਿਹੜੇ ਕੰਮ ਹਾਲੇ ਤੱਕ ਬਾਕੀ ਨੇ ਕਿਹੜੇ ਲੱਗਦਾ ਕਿ ਹੋਏ ਨਹੀਂ ਹਾਲੇ ਤੱਕ? ਅੱਜ ਜੀ 5 ਸਾਲ ਬਾਅਦ ਨਾਲੀਆਂ ਨੂੰ ਪੱਟ ਲੈਂਦੇ ਨੇ, ਬੀਹਾਂ ਪੱਟ ਲੈਂਦੇ ਨੇ, 5 ਸਾਲ ਬਾਅਦ ਇਹੀ ਬਣਾਉਂਦੇ ਆ, ਇਹੀ ਵਿਕਾਸ ਹੈ। ਇਹਨੂੰ ਹੀ ਵਿਕਾਸ ਕਹਿੰਦੇ ਆ? ਕੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵਿਕਾਸ ਤੁਹਾਡੇ ਹਿਸਾਬ ਨਾਲ, ਕੀ ਉਹ ਦੱਸ ਦਿਓ? ਕੋਈ ਮਤਲਬ ਉਹ ਕੋਈ ਇੱਥੇ ਵਧੀਆ ਕੋਈ ਫੈਕਟਰੀ ਲੱਗੇ, ਕੋਈ ਬੰਦੇ ਨੂੰ ਰੁਜ਼ਗਾਰ ਮਿਲੇ, ਇਹੋ ਜਿਹਾ ਕੋਈ ਹੋਰ ਵਧੀਆ ਚੀਜ਼ਾਂ ਬਣਨ।
ਕੋਈ ਇਹੋ ਜਿਹੀਆਂ ਵਧੀਆ ਚੀਜ਼ਾਂ ਵਨ ਪਿੰਡ ਦੇ ਸਰਪੰਚ ਸਾਹਿਬ ਨੇ ਉਹਨਾਂ ਦੇ ਨਾਲ ਵੀ ਜ਼ਿਕਰ ਕਰ ਲੈਨੇ ਆ ਤਾਂ ਬੱਪੂ ਜੀ ਕਿਵੇਂ ਦੇਖਦੇ ਹੋ ਬਹੁਤ ਟਾਈਮ ਹੋ ਗਿਆ ਉਹ ਵੋਟਾਂ ਪਾਉਂਦਿਆਂ ਨੂੰ ਬਹੁਤ ਸਾਰੀਆਂ ਸਰਕਾਰਾਂ ਦੇਖ ਲਈਆਂ ਹੋਣਗੀਆਂ ਔਰ ਜਦੋਂ ਸਰਪੰਚੀ ਚ ਹੁੰਦਾ ਬੰਦਾ ਸਰਕਾਰਾਂ ਦੇ ਕੰਮਕਾਰ ਵੀ ਦੇਖ ਲੈਂਦਾ ਪਹਿਲਾਂ ਤਾਂ ਸਰਕਾਰਾਂ ਦੇ ਨਾਲ ਕਿਸ ਤਰ੍ਹਾਂ ਦਾ ਵਾਹ ਵਾਸਤਾ ਰਿਹਾਗਾ ਸਰਪੰਚ ਤੌਰ ਤੇ ਦੇਖੋ ਸਰਕਾਰਾਂ ਮਤਲਬ ਸਿਰਫ ਜਿਹੜਾ ਵੋਟਰ ਹੈ ਨਾ ਵੋਟਾਂ ਵੇਲੇ ਯਾਦ ਆਉਂਦਾ ਅੱਛਾ ਜੀ ਮੁੜ ਕੇ ਜਿਹੜੀ ਉਹਦੀ ਇਮਾਨਦਾਰੀ ਗਾਇਬ ਹੋ ਜਾਂਦੀ ਹੈ ਤੇ ਜਿਹੜੀ ਕਰਪਸ਼ਨ ਦਾ ਬੋਲਬਾਲਾ ਰਹਿੰਦਾ ਕਿਸਾਨ ਖੁਦਕਸ਼ੀ ਕਰਨ ਲਈ ਮਜਬੂਰ ਰਹਿੰਦਾ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਔਰ ਜਿਹੜਾ ਜਿਹੜਾ ਬੁਨਿਆਦੀ ਸਹੂਲਤਾਂ ਸਹੀ ਮਾਇਨਿਆਂ 'ਚ ਨੇ ਵੀ ਸਿਹਤ ਹੋਵੇ ਐਜੂਕੇਸ਼ਨ ਹੋਵੇ ਇੰਪਲਾਇਮੈਂਟ ਹੋਵੇ ਕਿਸਾਨਾਂ ਨੂੰ ਸਹੀ ਉਹਨਾਂ ਦਾ ਭਾਅ ਮਿਲੇ ਉਹਨਾਂ ਦੀਆਂ ਫਸਲਾਂ ਦਾ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਗਲੀਆਂ ਨਾਲੀਆਂ ਦੇ ਵਿੱਚ ਤੁਸੀਂ ਅਸੀਂ ਕਹਿਣਾ ਨਹੀਂ ਚਾਹੁੰਦੇ ਕਿਸੇ ਦੇ ਖਿਲਾਫ਼ ਵੈਸੇ ਅਸੀਂ ਪ੍ਰੂਵ ਵੀ ਕਰ ਸਕਦੇ ਹਾਂ ਉਹ 'ਚ ਕਮਿਸ਼ਨ ਖਾਣ ਦੀ ਗੱਲ ਤਾਂ ਹੁੰਦੀ ਰਹਿੰਦੀ ਹੈ ਜਿਹੜੇ ਜਿਹੜੇ MLA ਪੰਜਾਬ 'ਚ ਬਣੇ ਨੇ ਅਸੀਂ ਤੁਹਾਨੂੰ ਨਾਂ ਲੈ ਕੇ ਦੱਸ ਦਿੰਦੇ ਵੀ ਆਹ ਇੱਥੇ ਇਹਨਾਂ ਨੇ ਨਜਾਇਜ਼ ਸ਼ਰਾਬ ਦੀ ਫੈਕਟਰੀ ਚਲਾਈ ਹੈ ਸ਼ਰਾਬ ਕੱਢ ਮਤਲਬ ਬਣਾ ਬਣਾ ਕੇ ਵੇਚੀ ਹੈ ਆਪਣੇ ਬਹੁਤ ਹੋਏ ਆ ਬਹੁਤ ਪਿੰਡਾਂ 'ਚ ਮੈਂ ਗਿਆ ਹਰ ਪਿੰਡ 'ਚ ਲੋਕ ਡਿਟੇਲ ਦਾ ਮੁੱਦਾ ਬਹੁਤ ਵੱਡਾ ਉੱਠਿਆ ਇਹ ਲੋਕ ਟਾਇਲ ਦੇ ਵਿੱਚੋਂ ਜੀ ਪੈਸਾ ਖਾਣਾ ਸੌਖਾ ਦੇਖੋ ਜਿਹੜਾ ਜਿਹੜੀ ਕਰਪਸ਼ਨ ਆ ਉਹ ਈਜ਼ੀ ਕਿੱਥੋਂ ਹੁੰਦੀ ਹੈ ਉਹ ਕਹਿੰਦੇ ਵੀ ਟੈਂਪੂ ਸ਼ਰਾਬ ਦਾ ਆਉਂਦਾ ਸੀ ਕਹਿੰਦੇ 5000 50000 ਉੱਥੇ ਰੱਖ ਜਾ ਵੇਚ ਜਿੱਥੇ ਮਰਜ਼ੀ ਤੈਨੂੰ ਕੋਈ ਨਹੀਂ ਬੁਲਾਊਗਾ ਇੱਕ ਇਹ ਸੌਖਾ ਹੋ ਗਿਆ ਕੰਮ ਦੂਜਾ ਇੰਟਰਲੋਕਿੰਗ ਟੋਲ ਦਾ ਉੱਪਰੋਂ ਲੈਣਾ ਅਫਸਰਾਂ ਤੋਂ ਕਮਿਸ਼ਨ ਬਈ ਤੁਸੀਂ ਫਲਾਣੇ ਪਿੰਡ ਲਈ ਇਹ 20 ਲੱਖ ਰੁਪਈਆ ਮਨਜ਼ੂਰ ਕੀਤਾ ਉਹਦਾ ਮੈਨੂੰ ਕਮਿਸ਼ਨ ਦੇ ਕੇ ਜਾਓ ਫਿਰ ਲਾਸਟ ਤੇ ਜਾਂ ਟਾਇਲ ਵਿਕਣੀ ਹੈ ਫਿਰ ਕਮਿਸ਼ਨ ਇਹਦਾ ਦੱਸਿਆ ਇਹ ਗਿਆ ਮੋਟੇ ਤੌਰ ਤੇ ਵੀ 2.5-3 ਰੁਪਏ 'ਚ ਲੋਕ ਇੰਟਰਲੋਕਿੰਗ ਟਾਇਲ ਪੈਂਦੀ ਆ 10 ਰੁਪਏ ਸਪਲਾਈ ਕੀਤੀ ਜਾਂਦੀ ਹੈ ਉਹ ਸਾਰਿਆਂ ਨੇ ਕਿਸੇ ਨੇ ਆਪਦੇ ਨਾਂ 'ਤੇ ਲੈ ਲਈ ਕਿਸੇ ਦੂਜੇ ਨਾਂ 'ਤੇ ਲੈ ਲਈ ਉਹ ਫਿਰ ਉਹਦਾ ਰੌਲਾ ਪੈਣਾ ਹੀ ਹੈ ਇੱਕ ਸੌਖਾ ਕੰਮ ਆ ਟੈਕਨੀਕਲ ਪਾਸੇ ਨੂੰ ਤਾਂ ਜਾਣਾ ਹੀ ਨਹੀਂ ਹੈ ਵੀ ਜੇ ਮੈਂ ਅੱਜ ਕੰਮ ਕਰਾਂ ਕੱਲ੍ਹ ਨੂੰ ਮੈਨੂੰ ਕਹਿਣਾ ਬਈ ਬੱਲਾ ਬਈ ਉਹਨੇ ਇੰਟਰਲੋਕਿੰਗ ਟਾਇਲਾਂ ਲਾਤੀਆਂ ਬੜਾ ਸਾਫ਼ ਸੁਥਰਾ ਹੋ ਗਿਆ ਸਾਡਾ ਕੰਮ ਸਾਡੇ ਗਲੀਆਂ ਨਾਲੀਆਂ ਬਣ ਗਈਆਂ ਲੇਕਿਨ ਹੁਣ ਤੁਸੀਂ ਦੱਸੋ ਵੀ ਮੈਂ ਤੁਹਾਡੇ ਕੋਲ ਉਠਾਇਆ ਵੀ 1990 ਤੋਂ ਜੇ 30-32-33 ਸਾਲ ਹੋ ਗਏ ਲੈਕਚਰਰ ਅਪੁਆਇੰਟ ਨਹੀਂ ਹੋਇਆ ਐਜੂਕੇਸ਼ਨ ਕਿੱਧਰ ਨੂੰ ਜਾਊਗੀ ਜਿਹੜੇ ਉੱਥੇ ਟੀਚਰ ਲੱਗੇ ਹੋਏ 30-30 ਸਾਲ ਤੋਂ ਪ੍ਰਾਈਵੇਟ ਚੱਲ ਰਹੇ ਨੇ ਸਾਡੇ ਇੱਥੇ 50-60 ਕਿਲੋਮੀਟਰ ਤੋਂ ਇੱਕ ਟੀਚਰ ਆਉਂਦਾ ਮੈਥਮੈਟਿਕਸ ਦਾ ਉਹ ਵਿਚਾਰਾ ਲਗਾਤਾਰ ਪ੍ਰਾਈਵੇਟ ਉਹਦੀ ਲਾਈਫ ਨਿਕਲ ਗਈ ਕੰਟਰੈਕਟ ਬੇਸ ਤੇ ਸਾਰੇ ਚੱਲ ਰਹੇ ਬੇਸ ਤੇ ਆ ਮਤਲਬ ਉੱਥੇ ਹੈਗਾ ਦੰਦਰਾਲਾ ਖਰੌੜ ਪਿੰਡ ਹੈ ਰੋੜੇਵਾਲ ਦੇ ਨਾਲ ਸਾਡੇ ਸੰਤਾਂ ਦਾ ਉੱਥੇ ਹੈਡ ਆਫਿਸ ਮੇਰੇ ਕਹਿਣ ਦਾ ਮਤਲਬ ਉਹਨਾਂ ਦਾ ਦੁੱਖ ਦੂਜਾ ਸਾਡਾ ਦੁੱਖ ਸਾਡੇ ਬੱਚਿਆਂ ਦਾ ਵੀ ਉਹਨਾਂ ਨੂੰ ਐਜੂਕੇਸ਼ਨ ਮਿਲਣੀ ਕਿੱਥੋਂ ਅਸੀਂ ਉਹਨਾਂ ਨੂੰ ਕਿਹਾ ਅਸੀਂ ਵਾਰ ਵਾਰ ਮੰਗ ਉਠਾਈ ਵੀ ਇੱਥੇ ਸਭ ਕੁਛ ਹੈ ਇਨਫਰਾਸਟਰਕਚਰ ਵੱਡੇ ਤੌਰ 'ਤੇ ਹੈ ਇੱਥੇ ਬਣਾ ਦਿਉ ਅਟਵਾਲ ਸਾਹਿਬ ਪਹਿਲਾਂ MLA ਸੀ ਅਕਾਲੀ ਦਲ ਦੇ ਉਹ ਕਹਿੰਦੇ ਜੀ ਬਣਾ ਦਿੰਦੇ ਹਾਂ ਲੇਕਿਨ ਇੱਥੇ ਟੀਚਰ ਦੇਣ ਨੂੰ ਸਾਡੇ ਕੋਲ ਪੈਸੇ ਨਹੀਂ ਉਹ ਤੁਸੀਂ ਆਪ ਪ੍ਰਬੰਧ ਕਰੋ ਦੱਸੋ ਇਹ ਕੋਈ ਸੁਧਾਰ ਹੋਇਆ ਔਰ ਸਾਇੰਸ ਦੀਆਂ ਕਲਾਸਿਸ ਸਕੂਲ ਦੇ ਵਿੱਚੋਂ ਪੇਂਡੂ ਸਕੂਲਾਂ 'ਚੋਂ ਬੰਦ ਖਤਮ ਹੋ ਰਹੀਆਂ ਨੇ ਲੈਬੋਰਟਰੀ ਇੱਕ ਪਾਸੇ ਨਹੀਂ ਟੀਚਰ ਵੀ ਕੋਈ ਨਹੀਂ ਹੈ ਜੇ ਸਾਇੰਸ ਬੱਚੇ ਨਹੀਂ ਪੜ੍ਹਦੇ ਕਿੱਧਰ ਨੂੰ ਜਾਣਗੇ ਜਿੱਥੇ ਉਹ ਟੇਬਲ 'ਤੇ ਜਾ ਕੇ ਬੈਠਦੇ ਆ ਨਾ ਆਪਣੀ ਇੰਟਰਵਿਊ 'ਤੇ ਉਹ ਕਹਿੰਦੇ ਵੀ ਕੈਮਿਸਟਰੀ ਫਿਜ਼ਿਕਸ ਪੜ੍ਹੀ ਹੈ ਬਾਇਓਲੋਜੀ ਪੜ੍ਹੀ ਹੈ ਤੁਸੀਂ ਨਹੀਂ ਜੀ ਸ਼ਹਿਰਾਂ ਦੇ ਵਿੱਚ ਰਹਿ ਗਏ ਵੱਡੇ ਸਕੂਲਾਂ 'ਚ ਕਰੋੜਾਂ ਰੁਪਈਏ ਖਰਚ ਕੇ ਜਿਹੜੇ ਸਕੂਲ ਪ੍ਰਾਈਵੇਟ ਚੱਲਦੇ ਨੇ ਉੱਥੇ ਉਹਨਾਂ ਦੇ ਬਸ ਦੀ ਗੱਲ ਰਹਿ ਗਈ ਸਾਡੇ ਬੱਚੇ ਜਿਹੜੇ ਸਹੀ ਮਾਇਨੇ 'ਚ ਐਜੂਕੇਸ਼ਨ ਆ ਉਹਨੂੰ ਮਤਲਬ ਤਰਸੇ ਹੋਏ ਨੇ ਤੜਫਦੇ ਨੇ ਉਹਦੀ ਰਿਕੁਆਇਰਮੈਂਟ ਹੈਗੀ ਆ ਪਰ ਸੁਣੋ ਨਹੀਂ ਇੱਥੇ ਪੋਲੀਟੀਕਲ ਦੁਖਾਂਤ ਇੱਕ ਇਹ ਆ ਵੀ ਮੈਂ ਅੱਜ ਕੰਮ ਕਰਾਂ ਕੱਲ੍ਹ ਮੈਨੂੰ ਕਹਿਣ ਬਈ MLA ਬੜਾ ਵਧੀਆ ਬਈ ਸਾਡੀ ਗਲੀ ਪੱਕੀ ਕਰਦੀ ਜੇ ਉਹਨੂੰ ਕਹੋ ਜੀ ਉਹਨਾਂ ਨੇ ਲੈਕਚਰ ਲਾਤੇ ਸਾਡੇ ਜਿਹੜੇ ਅਸੀਂ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਉਹਨੂੰ ਕਹਿਣਗੇ ਇਹਦਾ ਸਾਨੂੰ ਕਿਸੇ ਬੈਨੀਫਿਟ ਮਿਲਣਾ ਇਹ ਤਾਂ ਅੱਜ ਲੱਗ ਜਾਣਗੇ ਹੌਲੀ ਹੌਲੀ ਲੱਗੇ ਰਹਿਣਗੇ ਬਈ ਸਾਨੂੰ ਅੱਜ ਤਾਂ ਨਹੀਂ ਕਿਸੇ ਨੇ ਕਹਿਣਾ ਬੱਲੇ ਬਈ ਬੱਲੇ ਵੀ ਬੰਦਾ ਮੈਨੂੰ ਕਮਿਸ਼ਨ ਮਿਲਣਾ ਕੋਈ ਲੈਕਚਰਰ ਅਪੁਆਇੰਟ ਕਰਤੇ ਤਨਖਾਹ ਲੈਣਗੇ ਆਰਾਮ ਨਾਲ ਉਹ ਉਹਨਾਂ ਦਾ ਰੁਜ਼ਗਾਰ ਤਾਂ ਬਣ ਜੂ ਸਾਡਾ ਤਾਂ ਨਹੀਂ ਬਣਦਾ ਇਹ ਜਿਹੜੀ ਕਰਪਸ਼ਨ ਹੈ ਇਹਦੇ ਖਿਲਾਫ਼ ਅਸੀਂ ਜਿੰਨਾ ਕੁ ਲੜ ਸਕਦੇ ਹਾਂ ਸਾਡੀ ਲੜਾਈ ਤਾਂ ਬੜੀ ਸੀਮਤ ਹੁੰਦੀ ਹੈ ਤੁਹਾਡੇ ਵਰਗੇ ਤਾਂ ਵੱਧ ਲੜ ਸਕਦੇ ਨੇ ਪਰ ਅਸੀਂ ਲੜਦੇ ਜ਼ਰੂਰ ਹਾਂ ਬਈ ਸੱਚ ਦੀ ਗੱਲ ਹੋਵੇ ਬੇਇਨਸਾਫੀ ਨਾ ਹੋਵੇ ਨਜਾਇਜ਼ ਪਰਚਾ ਨਾ ਹੋਵੇ ਧੱਕਾ ਨਾ ਹੋਵੇ ਔਰ ਜਿਹੜਾ ਕਦੇ ਪਾੜਾ ਨਾ ਹੋਵੇ ਬਈ ਆਹ ਦਲਿਤ ਹੈ ਆਹ ਜ਼ਿਮੀਦਾਰ ਹੈ ਅਸੀਂ ਜ਼ਿਮੀਦਾਰ ਹਾਂ ਲੇਕਿਨ ਅਸੀਂ ਦਲਿਤਾਂ ਬਾਰੇ ਵੱਧ ਸੋਚਦੇ ਹਾਂ ਪਰ ਸਾਡੇ ਕਈ ਵਾਰੀ MLA ਜਾਂ ਦਲਿਤਾਂ 'ਚੋਂ ਬਣ ਜਾਂਦਾ ਮੈਂ ਆ ਕਹਿੰਦਾ ਦਲਿਤਾਂ ਦਾ ਠੇਕੇਦਾਰ ਤੁਸੀਂ ਖਿਲਾਫ਼ ਹੋ ਇਹਨਾਂ ਦੇ ਇਹ ਉੱਚ ਨੀਚ ਦਾ ਫਾਸਲਾ ਨਹੀਂ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਸਾਡੇ ਪਿੰਡ 'ਚ ਕਦੇ ਨਹੀਂ ਹੋਇਆ ਇਹ
यूथ इस इलेक्शन नूं किस तरह देख रहा है, क्योंकि यूथ दे लई टारगेट यह हुंदा कि 5 साल एक बहुत लकीली हुंदे आ जिहड़े सालां दे विच नौकरियां मिलनियां हुंदियां आ, तां तुसीं किस तरह की सरकार है जिहड़ी चाहुंदे हो कि नवीं सरकार आउण सार इदां दे काम जरूर करे। देखो जी, इस सरकार की आप गल करिए रुजगार के मुद्दे से तो इस 5 साल कुछ भी नहीं किया। कैप्टन साढ़े 4 साल सिस्टम तो सरकार चला रहा, रुजगार 2 लाख नौकरियां कहते दित्तियां। देखो जी, 2 लाख उन्होंने नौकरियां दित्तियां तो साढ़े पिंड एक नौकरी तो मिलनी चाहिए, तो एक भी नौकरी साढ़े पिंड च नहीं आई। तो हल्का पैल की आप गल करिए एक नौकरी मिली है, वह बेअंत परिवार के डीएसपी अपॉइंट होया डायरैक्ट बिना किसी ओहदे तों। तां इहो जिहियां तरस दे आधार ते नौकरियां उन्होंने मंत्रियों के बेटियां नूं दित्तियां ने, होर कोई रुजगार नहीं मिलिया अपने हल्के दे विच। ते नौजवानी तो सिर्फ एको ही चीज़ देखती आ कि सानूं कुछ बैटर होवे, बैटर असीं बाहर जा रहे हैं, साडा यूथ हद अज बाहर जा रहा, तो क्यों जा रहा सरकारां दीआं माड़ियां नीतियां करके। जे सरकार इत्थे ही सानूं सहूलत दे तो किसी भी बंदे नूं बाहर जाने की कोई लोड़ नहीं। ये अज पंजाब दे सिर ते 3 लाख करोड़ का कर्जा आ तो सरकारां दीआं माड़ियां माड़ियां नीतियां ने। इत्थे MLA एक बार जित के आपदा आप घर भर लैंदा आ, वड्डियां वड्डियां गड्डियां च घूमदा आ, उन्हां दी प्रॉपर्टी की भी जांच होनी चाहीदी आ। आपां कित्थे फिरदे आ, अपने एक एक बंदा जित के किन्नी किन्नी जमीन बना लेंदा आ, किहदियां नजायज़ शराब दीआं फैक्ट्रियां चलदियां ने। इत्थों तक गल्लां हुंदियां ने साडे हल्के दे MLA बारे कि 12 करोड़ इंटरनेट इंटरलॉक टाइलों के विचों खा गया बंदा, कितनी शराब बिकी है इसकी। उस तो बिना जे आप गल करिए एजुकेशन बहुत जरूरी है, बेसिक नसैसिटी आ लाइफ की, साडे लिविंग स्टैंडर्ड नूं उपर उठा चकना आ, तो एजुकेशन बेसिक नीड आ। तो इत्थे 9th क्लास तक तो बिना नंबरों तो पास करी जाते हैं बच्चों, तो असी लेबर क्लास च ही रहेंगे क्योंकि 9th तक पढ़ाई तो बिल्कुल जोर नहीं, 10th च फेल कर देंगे ने, उस तो बाद साढ़े पल्ले लेबर रह जाती है। तो जिहड़ा मिडल क्लास आ तो पूर क्लास आ ना, वह सिर्फ और सिर्फ उन्होंने बच्चे जो गवर्नमेंट स्कूलों च पढ़ते हैं वह इतने तक ही रह गए कि लेबर करेंगे, उस नशे च पै जाते हैं। एक नशा आ, कि नशा विकता आ, कितने अज लाइफ खड़ी आ बच्चों की, किन्ने नौजवान रोज नशे च आदि हो रहे हैं। इतने एक साढ़े हल्के इलेक्शन के दौरान कद्दों पिंड ना मुंडे दे सरिंज लगी रह गई सी, सरिंज लगी रह गई सी, तुसी देखो किड्डा वड्डा दुकान था, इको एक मुंडा सी 20 किले जमीन सी, उदे परिवार कोल की बचिया। जिस तरह सरकार जिक्र करती है बार बार जी कि असी नशे का लक तोड़ता, लगता कोई पहला दिन नालों कोई फर्क पिया लगता 2017 के खास तौर पर इलेक्शन तो बाद, क्योंकि चोण वादे वड्डे किए गए थे। इधर बाई जी पुछ रहे नहीं भाई जी, बिल्कुल कोई फर्क नहीं है, नशे का समय बढ़ गए पहला नालों। नाले इन्हां कोले मुद्दा की सी, एनवायरमेंट एजुकेशन एंड हैल्थ, इहदे वास्ते इन्होंने किया कुछ, इन्हों पुछो जरा। जे तुसी आ पिछले जिहड़ा विकास तुसी कहने भी विकास होया हा कांग्रेस दे टाइम दे विच, आ हल्का पैल दी ओह गल करदा, असी नहीं कर रहे, असी दावे दा जिक्र कर रहे हां। कोई गल नहीं, ठीक आ, बीजे तो लैके कुप तक मर जाए, इन्हां नूं गड्डी च बिठा के गेड़ा देख लो मार के, इन्हां नूं लग जू पता भी विकास किन्ना कु होया। उहदे अकॉर्डिंग सारे पिंडां दे विच कोई सड़क नहीं बणी, सारा बिल्कुल नशिया ने ग्रस्त करता, ते कोई दिस नहीं रहा जरा कि कुछ लोग बदलाव चाहते जो इस बार झाड़ू जानी वोटा ज्यादा। पार्टी का नाम नहीं, केड़ा वादा सी जड़ा वधिया लगे कि यूथ लिया वादा बहुत वधिया है? वादा तो जी सिक्ख्या दा सेहत, यही वादा सारा बदल के यही मुद्दे ते लोगों ने वोटा पाईया ने। सिक्ख्या दा की वधिया लग्या? सिक्ख्या हुण एजुकेशन का लेवल उच्चा होगा, क्योंकि मेरी मिसेज आप MA BEd MEd करी हुई है, वह इस टाइम बेरोजगार, उन्हें 3000 की जॉब मिलती थी, कागजा विच 9000 हुंदी थी, मिलती उन्होंने 6500 रुपया की, 3000 रुपया वह कट लेंदे थे खाते च पा के वापस ले लेंदे, दूए दिन कटा के देने पैंदे थे। कुछ नहीं करे ने, सिर्फ फ्रॉड करे, लोग हुण सियाणे ने, क्योंकि यह सरकार नूं भी 5-4 पूरे पंजाब नूं 5-10 बंदे चलाई गए पिंडां दे विच, इन्हां दे चमचे रखे हुए ने, सारे पिंड नूं उही चलाई जांदे ने, उपर तों लैके थले तक इन्हां दी लाइन बनाई हुई आ, लोगों मूर्ख बनाई जांदे ने, पर लोग हुण सियाणे ने, लोगों ने अंदरों गति बदलाव वाली जाणी सी, नवा सूरज की किरण उठी है, हुण बदलाव जरूर आऊगा। बदलाव आ गए तो नहीं ना मुड़ के बदलाव लैंदे चेले फिर इत्थे पिंड चलाउण लग जाण, ये तो नहीं होएगा ना। जे नहीं चलू, क्योंकि तो नवे बंदे ने, जे नवे बंदे गलत करन, नवे तो भजाउणे सौखे ने, क्योंकि पहला पुराने की जड़ चकी जाए, है ना। हाँ जी हाँ जी हाँ जी, जवाब साढ़े एक दर्शक ने, मैं एक चैनल ते देखा, उन्हें ही दिता सी,
ਉਹ ਕਹਿੰਦਾ ਜੀ ਅਸੀਂ ਆਸ ਨਾਲ ਇਹਨਾਂ ਨੂੰ ਕੁਰਸੀ ਤੇ ਬਿਠਾ ਰਹੇ ਹਾਂ। ਉਹ ਕਹਿੰਦਾ ਜੀ ਨਾ ਇਹਨਾਂ ਨੇ ਮੰਗਾਂ ਪੂਰੀਆਂ ਕੀਤੀਆਂ, ਕਹਿੰਦਾ ਦੂਜਿਆਂ ਨੂੰ ਤਾਂ ਅਸੀਂ ਕਹਿ ਕੇ ਲਾਹਿਆ, ਇਹਨਾਂ ਨੂੰ ਲੱਤ ਮਾਰ ਕੇ ਲਾਹਾਂਗੇ ਇਹਨੇ ਮਾਣ ਨਾਲ ਬਿਠਾ ਰਹੇ ਹਾਂ। ਇਹ ਗੱਲ ਬਿਲਕੁਲ ਸਹੀ ਹੈ, ਅਸੀਂ ਵੀ ਉਹਨਾਂ 'ਚੋਂ ਹਾਂ। ਸਾਡੇ ਇਹ ਕਹਿਣ ਲੱਗਦੇ ਆ ਜੇ ਸੁਧਾਰ ਕਰਨਗੇ ਸਾਡੇ ਮਿੱਤਰ ਨੇ ਪਿਆਰੇ ਨੇ ਸਾਡੀ ਇੱਛਾਵਾਂ ਦੇ ਮਤਲਬ ਪੂਰੀਆਂ ਕਰਨ ਵਾਲੇ ਸਾਡੇ ਸਿਆਸਤਦਾਨ ਨੇ ਸਾਡੇ ਨੇ ਇਹ, ਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਨਗੇ ਸੁਧਾਰ ਨਹੀਂ ਕਰਨਗੇ ਸਾਡੇ ਕੋਲ ਸਾਡੇ ਉਦੋਂ ਵੀ ਬੜੇ ਦੁਸ਼ਮਣ ਨੇ, ਕਿਉਂਕਿ ਇਹਨਾਂ ਲਈ ਅਸੀਂ ਝੋਲਾ ਚੱਕ ਕੇ ਵੋਟਾਂ ਮੰਗੀਆਂ। ਉਹ ਨਾ ਕਰਨ ਸਾਨੂੰ ਦੂਜਿਆਂ ਨੂੰ ਵੀ ਗੁੱਸਾ ਇਹਨਾਂ 'ਤੇ ਵੱਧ ਹੋਊਗਾ। ਚਲੋ ਗੁੱਸਾ, ਹਾਂਜੀ ਹਾਂਜੀ, ਮੈਂ ਇਹ ਦੱਸਣਾ ਚਾਹੁੰਦਾ ਜੀ ਕਰਪਸ਼ਨ ਇੰਨੀ ਜ਼ਿਆਦਾ ਵੱਧ ਗਈ ਹੈ ਹਲਕੇ ਜੀ। ਇੱਕ ਸਿਰਫ ਆਰਸੀ ਲੈਣ ਲਈ ਮੈਨੂੰ 500 ਰੁਪਇਆ ਦੇਣਾ ਪਿਆ ਜੀ। ਉਹਨੂੰ ਸਿਰਫ ਮੈਨੂੰ ਕਹਿੰਦੇ ਵੀ ਇਹ ਨੈੱਟ 'ਤੇ ਨਹੀਂ ਚੜ੍ਹੀ, ਤੋਂ ਮੈਨੂੰ ਕੱਢ ਕੇ ਦਿਖਾਇਆ ਵੀ ਇਹ ਨੈੱਟ 'ਤੇ ਚੜ੍ਹੀ ਹੋਈ ਆ। ਉਹ ਕਹਿੰਦਾ ਵੀ ਨਹੀਂ ਇਹ ਨਹੀਂ ਚੜ੍ਹੀ, ਮੈਂ ਕਹਿੰਦਾ ਨਹੀਂ। ਉਹਦੇ ਦੂਜੀ ਵਾਰ ਉਹਨੂੰ ਮੈਂ ਦਫ਼ਤਰ ਦੀ ਗੱਲ ਹੈ ਨਾਲ ਪੈਲ ਦਫ਼ਤਰੀ, ਪੈਲ ਦਫ਼ਤਰੀ ਜਦੋਂ ਮੈਂ ਉਹਨੂੰ 500 ਰੁਪਇਆ ਦੇਤਾ ਕਹਿੰਦਾ ਚੱਕ ਲਾ ਜਿਹੜੀ ਚੱਕਣੀ ਆ ਅਸੀਂ ਇਹਨਾਂ 'ਚੋਂ। ਫਿਰ ਐਨ ਓ ਸੀ ਲੈਣੀ ਸੀ ਕਾਰ ਦੀ, ਮੈਂ ਖੰਨੇ ਗਿਆ, ਮੇਰੇ 10 ਗੇੜੇ ਮਰਵਾਤੇ ਉਹਨਾਂ ਨੇ ਐਨ ਓ ਸੀ ਸਿਰਫ ਲਈ। ਜਦੋਂ ਐਨ ਓ ਸੀ ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਸੀ, ਮੈਂ ਹਰੇਕ ਗੇੜੇ ਦਾ 500 ਰੁਪਇਆ ਲੱਗਿਆ ਕਰੇ ਜਾਣ ਦਾ। ਜਦੋਂ ਮੈਂ ਉੱਥੇ ਜਾ ਕੇ ਬੰਦਾ ਦੇਖਿਆ ਮੈਨੂੰ ਉਹਨੇ 1500 'ਚ ਗੱਲ ਕਰਵਾਈ ਹੈ ਐਨ ਓ ਸੀ ਲੈਣ ਦੀ ਸਿਰਫ ਕਾਰ ਦੀ। ਦੇਖ ਲਓ ਜੀ ਇੰਨੀ ਕਰਪਸ਼ਨ ਜ਼ਿਆਦਾ ਵੱਧ ਗਈ। ਕੋਲ ਸ਼ਿਕਾਇਤ ਕੀਤੀ ਇਸ ਚੀਜ਼ ਦੀ? ਸ਼ਿਕਾਇਤ ਕਿਹਦੇ ਕੋਲ ਕਰੀ ਜੀ? ਆਪਦੇ ਕੋਲ ਟਾਈਮ ਨਹੀਂ ਹੈਗੇ, ਸਾਡੇ ਆਪਦੇ ਕੰਮਕਾਰ ਬਹੁਤ ਨੇ, ਸਾਨੂੰ ਐਂ ਤਾਂ ਵੀ ਛੇਤੀ ਕੰਮ ਹੋਵੇ। ਬਾਕੀ ਇੰਨੀ ਬੇਰੁਜ਼ਗਾਰੀ ਆ ਜੀ, ਮੈਂ ਹੁਣ ਡਿਪਲੋਮਾ ਕੀਤਾ ਹੋਇਆ ਇਲੈਕਟ੍ਰੀਕਲ ਇੰਜੀਨੀਅਰਿੰਗ ਜੀ, ਸਾਰਾ ਜਾਣੀ ਕਿ ਟ੍ਰੇਨ ਵੀ ਕੀਤੀ ਹੋਈ ਆ, ਕਿਤੇ ਨੌਕਰੀ ਨਹੀਂ ਜੀ। ਬਾਕੀ ਸਾਡੇ ਦੇਖ ਲਓ ਹਸਪਤਾਲ ਦੇਖ ਲਓ, ਇੱਥੇ ਪਿੰਡ ਜਿਹੜਾ ਹੈਗਾ ਉੱਥੇ ਡਾਕਟਰ ਆ, ਉੱਥੇ ਸਿਰਫ ਇੱਕ ਪੈਰਾਸੀਟਾਮੋਲ ਦੀ ਗੋਲੀ ਐਂ ਮਾਰਦੇ ਨੇ ਮੂਹਰੇ, ਹੋਰ ਕੋਈ ਦਵਾਈ ਨਹੀਂ ਆਉਂਦੀ ਜੀ। ਪਹਿਲਾਂ ਨੂੰ ਐਂ ਦੱਸੋ ਜੀ, ਉਹ ਵੀ ਨਹੀਂ ਮਿਲਦੇ ਜੀ? ਪੈਰਾਸੀਟਾਮੋਲ ਵੀ ਟੀਕੇ ਲਾਉਂਦੇ ਆ ਕੋਵਿਡ ਵਾਲੇ ਸਰ, ਉਹਦੇ ਨਾਲ ਪੈਰਾਸੀਟਾਮੋਲ ਦੇਣੀ ਜ਼ਰੂਰੀ ਆ, ਉਹ ਦਿੰਦੇ ਨਹੀਂ, ਕਹਿੰਦੇ ਨੇ ਮੈਡੀਕਲ ਤੋਂ ਜਾ ਕੇ ਲੈ ਲਓ। ਸਾਡੇ ਮੈਡੀਕਲ ਆ ਸਰ, ਮੈਂ ਮੈਡੀਕਲ ਦਵਿੰਦਰ ਚੌਂਕ ਦੇ ਵਿੱਚ ਅੱਡੇ ਦੇ ਵਿੱਚ, ਉਹ 500 ਗੋਲੀ ਫਰੀ ਦਿੰਦੇ ਆ ਹੋਸਪਿਟਲ ਵਾਲਿਆਂ ਨੂੰ ਆਪਣੇ ਪੱਲਿਓਂ। ਉਹਨਾਂ ਦੇ ਸਿਰ ਤੇ ਉਹ ਟੇਬਲੇਟ ਬਣਦੇ ਆ, ਨਹੀਂ ਤਾਂ ਉੱਥੇ ਕੁਛ ਵੀ ਹੈ ਨੀਗਾ। ਵੀਰ ਜੀ ਚੱਕਰ ਇਹ ਆ, ਸਰਕਾਰਾਂ ਚਲੋ ਹੁਣ ਜਿਵੇਂ ਹੁਣ ਆਪਣੇ ਪਿੰਡ ਦੇ ਵਿੱਚ ਬਹੁਤ ਸਿਆਣੇ ਬਜ਼ੁਰਗ ਬੈਠੇ, ਸਭ ਤੋਂ ਉਮਰ ਜ਼ਿਆਦਾ, ਕਹਿਣ ਦਾ ਭਾਵ ਪਹਿਲਾਂ ਇਨਕਮ ਨਹੀਂ ਸੀ ਸਰਕਾਰਾਂ ਨੂੰ, ਉਸ ਟਾਈਮ ਪਹਿਲਾਂ ਬਹੁਤ ਘੱਟ ਸੀ, ਹੁਣ ਤਾਂ ਇਨਕਮ ਬਹੁਤ ਆ, ਹਰ ਚੀਜ਼ ਤੇ ਟੈਕਸ ਆ, ਕਿੰਨੇ ਸਾਧਨ ਕਿੰਨਾ ਹਨਾ ਫੈਸਿਲਿਟੀਆਂ ਹੋ ਗਈਆਂ, ਤੇ ਹੁਣ ਤਾਂ ਬਹੁਤ ਯਾਨੀ ਪੈਸਾ ਤਾਂ ਬਣ ਰਿਹਾ ਨਾ ਸਰਕਾਰ ਨੂੰ, ਜੇ ਸਹੀ ਯੂਜ ਕਰਨ ਇਹ ਚੋ ਅੱਧਾ ਟੈਕਸ ਵੀ ਸਹੀ ਯੂਜ ਕਰਨ ਵਾਪਸ, ਤਾਂ ਵੀ ਬਹੁਤ ਸੁਧਾਰ ਹੋ ਜਾਵੇ। ਪਰ ਸੁਧਾਰ ਹੋਣ ਦੀਆਂ ਗੱਲਾਂ ਨਹੀਂ ਨਾ, ਖਾਣ ਦੇ ਇਹਨਾਂ ਦੇ ਆਪਦਾ ਸਿਰਫ ਆਪਦੇ ਢਿੱਡ ਭਰਨ ਤੱਕ ਮਤਲਬ ਆ, ਸਹੀ ਪੈਸੇ ਦਾ ਯੂਜ। ਹਾਂਜੀ, ਹਰ ਚੀਜ਼ ਚੋ ਜੀ ਦਲਾਲੀ ਖਾਧੀ ਜਾ ਰਹੀ ਆ। ਹੁਣ ਤੁਸੀਂ ਈਵਨ ਟਾਈਲਾਂ ਤੇ ਖੜੇ ਹੋ, ਟਾਈਲਾਂ ਛੱਡ ਦੀਆਂ, ਟਾਈਲਾਂ ਬਹੁਤ ਹੋ ਗਈਆਂ ਆਪਣੇ। ਨਹੀਂ ਨਹੀਂ, ਆਪਾਂ ਫੇਰ ਵੀ ਮੁੱਦਾ ਤਾਂ ਹੈ ਨਾ, ਜੇ ਗੱਲ ਜ਼ਿਆਦਾ ਹੋ ਗਈ ਇਹਦਾ ਮਤਲਬ ਇਹ ਤਾਂ ਨਹੀਂ ਵੀ ਗੱਲ ਨੂੰ ਛੱਡ ਦੋ, ਦੁਬਾਰਾ ਰੱਖੋ ਕੋਈ ਨਾ। ਹੁਣ ਇਸੇ ਗੱਲ ਤੋਂ ਆਪਾਂ ਲਾ ਲਓ, ਫਿਰ ਉਸ ਤੋਂ ਬਾਅਦ ਦੇ ਵਿੱਚ ਪਿਛਲੇ ਵਿਧਾਇਕ ਸਾਹਿਬ ਨੇ ਇਸੇ ਸੱਥ 'ਚ ਖੜੇ ਹੋ ਕੇ ਕਿਹਾ ਸੀ 2500 ਰੁਪਇਆ ਤੁਹਾਨੂੰ ਅਸੀਂ ਨਹੀਂ ਮਿਲੂ ਨੌਕਰੀ, ਅਸੀਂ ਉਹ ਕਰਾਂਗੇ। ਆਹ ਸਾਰੇ ਨੌਜਵਾਨ ਖੜੇ ਨੇ, ਇਹਨਾਂ ਸਾਰਿਆਂ 'ਚੋਂ ਪੁੱਛ ਲਓ ਕਿਸੇ ਇੱਕ ਨੂੰ ਵੀ ਜੋਬ ਮਿਲੀ ਹੋਵੇ, ਕੋਈ ਹੋਊ ਜੀ ਇੱਥੇ ਕਿਸੇ ਨੂੰ ਜੋਬ ਮਿਲੀ ਹੋਵੇ, ਹੈ ਨਾ, ਕੋਈ ਬਿੱਲ ਉਹ ਹੋਇਆ ਹੋਵੇ, ਫਿਰ ਇਹੋ ਜਿਹਾ ਕੋਈ ਡਿਪਾਰਟਮੈਂਟ ਮੈਨੂੰ ਤੁਸੀਂ ਦੱਸ ਦਿਓ ਜਿਹਦੇ ਵਿੱਚ ਬਿਨਾਂ ਪੈਸੇ ਦਿੱਤੇ ਕਿਸੇ ਦਾ ਵੀ ਕੰਮ ਹੋਇਆ ਹੋਵੇ। ਈਵਨ ਆਹ ਕਣਕ ਵੰਡਣ ਆਉਂਦੇ ਨੇ ਇੱਥੋਂ ਕਈ ਬੰਦਿਆਂ ਦੀਆਂ, ਜੇ ਕਹਿ ਲਓ ਜਿਹੜਾ ਕਣਕ ਲੈ ਗਿਆ ਲੈ ਗਿਆ, ਜੇ ਉਹ ਰਹਿ ਗਿਆ ਤਾਂ ਉਦੋਂ ਬਾਅਦ 'ਚ ਕਹਿੰਦੇ ਨੇ ਉਹ ਤਾਂ ਮੁੜ ਗਈ ਪਰਚੀਆਂ ਕੱਟ ਕੇ। ਇਹਨਾਂ ਨੇ ਜੀ ਕਰਪਸ਼ਨ ਏ ਕਰਪਸ਼ਨ ਕਰੀ ਆ, ਆ ਬਾਅਦ 'ਚ ਆ ਕੇ ਇਹ ਸ਼ੁਰੂ ਹੋ ਗਿਆ ਆ ਬੋਰਡ ਲਾਉਣੇ। ਲਾਸਟ 2 ਮਿੰਟ ਸਾਡੇ ਕੋਲੇ। ਹਾਂਜੀ, ਸਾਡੇ ਹਲਕਾ ਪੈਲ ਦਾ ਖਾਸ ਬੰਦਾ ਲੱਖਾ MLA ਦਾ ਮੇਰਾ ਪਿੰਡ ਚਾਪੜਾ, ਉਹ ਬੰਦੇ ਨੇ ਕਲੋਨੀ ਮੁੱਲ ਲਈ ਆ, ਨਾਲ ਸਾਡੀ ਪੰਚਾਇਤ ਆ ਵਿੱਚ ਕਲੋਨੀ ਮੁੱਲ ਲੈ ਕੇ 25,000 ਰੁਪਇਆ ਉਹਨੂੰ ਦਿੱਤਾ ਗਿਆ ਦੁਬਾਰਾ। ਫੇਰ ਇਹ ਕਿੱਡੀ ਕਿੱਡੀਆਂ ਠੱਗੀਆਂ ਰਹੇ ਨੇ, ਸਿਰਫ MLA ਦੀ ਸ਼ਾਇਦ ਹੀ ਹੁੰਦਾ, ਉਹਦੇ ਚਮਚੇ ਰੱਖੇ ਨੇ ਪਿੰਡ 'ਚ ਮੌਜਾਂ ਕਰਦੇ ਨੇ। ਕੀ ਹੈ ਲਾਸਟ 1 ਮਿੰਟ ਤੁਹਾਡਾ? ਹੈਲੋ ਜੀ, ਆਪਣੇ ਜੀ ਇਹਨਾਂ ਨੇ ਸਾਨੂੰ ਇੰਨਾ ਕੁ ਜਾਣੀ ਕਿ ਉਹ ਕਰਤਾ ਲਾਚਾਰ ਕਰਤਾ, ਸਾਡੀਆਂ ਜ਼ਮੀਨਾਂ ਵੀ ਨਸ਼ੇ 'ਤੇ ਲਾਤੀਆਂ, ਸਾਡੇ ਜਵਾਕ ਵੀ ਨਸ਼ੇ 'ਤੇ ਲਾਤੇ। ਹੁਣ ਇਹ ਕਹਿੰਦੇ ਨੇ ਵੀ ਇਹ ਆਪਣੇ ਵੀ ਇਹ ਸਿੱਖ ਧਰਮ ਬਣਾਉਣਾ ਚਾਹੁੰਦੇ ਨੇ, ਅਸੀਂ ਤਾਂ ਇੱਥੇ ਕਿਸੇ ਨਾਲ ਵਿਤਕਰਾ ਨਹੀਂ ਕਰਦੇ, ਸਾਡੇ ਉਰੇ ਹਿੰਦੂ ਵੀ ਰਹਿੰਦੇ ਨੇ, ਮੁਸਲਿਮ ਵੀ ਰਹਿੰਦੇ ਨੇ, ਅਸੀਂ ਤਾਂ ਉਹਨਾਂ ਨਾਲ ਭਾਈਆਂ ਵਾਂਗੂ ਪਿਆਰ ਕਰਦੇ ਹਾਂ, ਸਾਡੇ ਵਿੱਚ ਵਿਚਰਦੇ ਨੇ। ਜਿਹੜਾ ਮੁੰਡਾ ਕਰਨ ਬੈਠਾ ਸੀਗਾ, ਉਰਿਆ ਮੁੰਡਾ ਬੈਠਾ ਹਿੰਦੂਆਂ ਦਾ ਮੁੰਡਾ, ਸਾਡੇ ਵਿੱਚ ਭਾਈਆਂ ਵਾਂਗੂ ਰਹਿੰਦਾ, ਅਤੇ ਇਹ ਹਿੰਦੂ ਆ ਅਤੇ ਮੈਂ ਸਿੱਖ ਹਾਂ, ਮੈਂ ਟੋਪੀ ਲਿੱਤੀ, ਸਾਡੇ 'ਚ ਤਾਂ ਕੋਈ ਵਿਤਕਰਾ ਨਹੀਂ ਹੈਗਾ। ਇਹ ਸਾਨੂੰ ਆਪਸ ਵਿੱਚ ਹੀ ਲੜਾਉਣਾ, ਪਾਕਿਸਤਾਨ ਦਾ ਮੁੱਦੇ ਦਾ ਸ਼ਾਇਦ ਤੁਸੀਂ ਜ਼ਿਕਰ, ਇਹ ਭੜਕਾਉਂਦੇ ਨੇ, ਬਹੁਤ ਕੁਝ ਕਰਦੇ ਨੇ, ਇਹ ਦਿੰਦੇ ਸਾਨੂੰ ਕੁਛ ਨਹੀਂ ਹੈਗੇ। ਹੁਣ ਅਸੀਂ ਭਗਵੰਤ ਮਾਨ ਕਹਿੰਦਾ ਵੀ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣਾ, ਅਸੀਂ ਉੱਧਰ ਨੂੰ ਤਾਂ ਕਰਕੇ ਵੋਟਾਂ ਪਾਈਆਂ ਨੇ, ਅਤੇ ਬਾਕੀ ਇਹਨਾਂ ਨੇ ਸਾਨੂੰ ਸਾਡੇ ਬੱਚੇ ਬਾਹਰ ਜਾਂਦੇ ਨੇ, ਅਸੀਂ ਪੈਸੇ ਲਾਉਂਦੇ ਹਾਂ ਬੱਚਿਆਂ ਦੇ, ਸਾਡੇ ਨੇ ਮਣ ਕੇ ਸੁੱਜ ਗਏ ਉੱਥੇ ਕੰਮ ਕਰਦਿਆਂ ਦੇ, 24-24 ਘੰਟੇ ਵੀ ਕੰਮ ਕਰਦੇ ਨੇ।
ਜਾਨੀ ਕਿ ਇਹ ਸਾਨੂੰ ਬਸ ਵੀ ਖਤਮ ਕਰਨਾ ਚਾਹੁੰਦੇ ਨੇ ਕਿਉਂਕਿ ਇਹ ਵੀ ਉਰੇ ਆ ਕੇ ਫਿਰ ਕੁਝ ਨਹੀਂ ਕਰ ਸਕਦੇ ਜੇ ਅਸੀਂ ਨਹੀਂ ਇੱਥੇ ਕੁਝ ਕਰ ਸਕਦੇ ਕਿਉਂਕਿ ਜਦ ਇਨਸਾਨੀਅਤ ਹੀ ਖਤਮ ਹੋ ਜੂ ਇੱਥੇ ਕੋਈ ਰਹਿਣਾ ਨਹੀਂ ਹੈਗਾ ਫਿਰ ਕੀ ਕਰਨਗੇ ਕਿਹਦੇ ਤੇ ਪੋਲੀਟੀਸ਼ੀਅਨ ਕਰਨਗੇ ਕਿਹਦੇ ਤੇ ਰਾਜਨੀਤੀ ਖੇਡਣਗੇ ਇਹ ਇਹਨਾਂ ਜਾਨੀ ਕਿ ਭਾਈਚਾਰਕ ਏਕ ਤਾਂ ਜਾਨਵਰਾਂ ਤੋਂ ਵੱਧ ਜਾਨੀ ਕਿ ਲੋਕ ਕਰਤੇ ਲੋਕਾਂ ਦਾ ਜਾਨੀ ਕਿ ਆਪਸ ਵਿੱਚ ਹੀ ਪਿਆਰ ਮੁਹੱਬਤ ਨਹੀਂ ਰਿਹਾ ਹੈਗਾ ਲੋਕਾਂ ਦਾ ਲੀਡਰਾਂ ਨੇ ਕਹਿੰਦੇ ਪਿਆਰ ਮੁਹੱਬਤ ਖਤਮ ਕਰਤਾ ਤਾਂ ਪਿੰਡ ਦੀ ਸੱਤ ਤੋਂ ਚਰਚਾ ਕਰ ਰਹੇ ਸੀ ਪਿੰਡ ਸਿਹੋੜਾ ਹਲਕਾ ਪਾਇਲ ਤੋਂ ਤੁਸੀਂ ਸੁਣਿਆ ਹੋਊਗਾ ਕਿ ਲੋਕਾਂ ਦੇ ਮੁੱਦੇ ਕੀ ਔਰ ਉਮੀਦ ਕਰਾਂਗੇ ਕਿ ਨਵੀਂ ਸਰਕਾਰ ਕੋਈ ਵੀ ਆਵੇ ਇਹਨਾਂ ਮੁੱਦਿਆਂ ਦਾ ਹੱਲ ਜ਼ਰੂਰ ਕਰੇਗੀ 10 ਮਾਰਚ ਨੂੰ ਦੇਖਦੇ ਰਹਿਣਾ ABP ਸਾਂਝਾ ਸਭ ਤੋਂ ਪਹਿਲਾਂ ਸਭ ਤੋਂ ਸਟੀਕ ਰਿਜ਼ਲਟ ਦੇ ਲਈ